ਬੇਰ ਉਹਨਾਂ ਨੇ ਕਿਹਾ ਸੀਗਾ ਕਿ ਮੈਂ ਤੁਹਾਡੀ ਪਾਰਟੀ ਇਲੈਕਸ਼ਨ ਲੜੇਗੀ, ਤੁਸੀਂ ਸਿਰਫ ਕੈਂਡੀਡੇਟ ਦੇ ਤੌਰ ਤੇ ਪ੍ਰਚਾਰ ਕਰੋਗੇ। ਪਾਰਟੀ ਦਾ ਮੈਨੂੰ ਜਦੋਂ ਦੀ ਟਿਕਟ ਹੋਈ ਆ ਹੁਣ ਤੱਕ ਮੈਂ ਹੀ ਪ੍ਰਚਾਰ ਕਰਿਆ ਪਾਰਟੀ ਦੇ। ਇਸ ਤੋਂ ਬਾਅਦ ਤੁਹਾਡਾ ਕੀ ਪਲਾਨ ਹੈ ਸਰ? ਕੋਈ ਪਲਾਨ ਨਹੀਂ ਫਿਲਹਾਲ, ਤੁਸੀਂ ਮੈਂ ਕਾਉਂਸਲਰ ਆ, ਮੈਂ ਆਪਣੇ ਵਾਰਡ ਦੇ ਲੋਕਾਂ ਨੂੰ ਸਰ। ਸ਼੍ਰੋਮਣੀ ਅਕਾਲੀ ਦਲ ਦੇ ਸਿਪਾਹੀ ਰਹੋਗੇ, ਮਤਲਬ ਇਸਤੀਫਾ ਦੇਣ ਤੋਂ ਬਾਅਦ ਜਾਂ ਕੋਈ ਹੋਰ ਪਾਰਟੀ ਕਰ? ਮੈਂ ਪਾਰਟੀ ਛੱਡ ਮੇਰਾ ਅਸਤੀਫਾ ਹੈ। ਜਦੋਂ ਮੇਰੇ ਨਾਲ ਸਾਰੀ ਅਕਾਲੀ ਦਲ ਦੇ ਯੂਥ ਪ੍ਰਧਾਨ ਸਾਰਿਆਂ ਨੇ ਮੇਰਾ, ਠੀਕ ਹੈ ਸਰ, ਥੈਂਕ ਯੂ।